जी वाहिगुरु जी का खालसा वाहिगुरु जी की फतेह। आप समूह दर्शकों का एक बार फिर तो स्वागत है जी विरसा चैनल पर, जिथे तुम अलग अलग प्रकार के विषय संबंधी अलग अलग प्रकार की वीडियोज़ देखते हो जी। सो इस संबंध में तुहाडे सन्मुख एक नवी वीडियो लेके हाजिर होया। सो आओ अज की इस वीडियो नू स्टार्ट करते हाँ जी। सो साध संगत जी, इस वीडियो दे विच असी एक ऐसे जरनैल बारे गल करन जा रहे हाँ जिसने एक ऐसे समय विच जदों के पंजाब उत्ते जाबर ते पतित हुकूमत लोकां दी अखलाकी शख्सियत नू मलिया मेट करन उत्ते तुली होई सी। जदों इस तरह दे हुकम जारी हो चुके सन कि कोई भी बंदा गुर शब्द दी वरतों नहीं कर सकता क्योंकि ये गुर शब्द दी किसे हद तक नेड़े है। जदों सिंघां दे सिरां दे इनाम रखे गए सन उस वक्त भाई मनी सिंह जी मनुखी अणक ते विचारां दी सुतंत्रता दी रक्षा करन वास्ते ते वैशी बरबरता दे सामने आत्मिक बल दी उचितता दर्शाउण दे खातर मैदान विच नितरे ते बंद मंद कटवा के पाप दे हवन कुंड दी अग्नि विच अपनी जिंदड़ी दी आहुति दित्ती। भाई मनी सिंह दी अहमियत केवल एक जीवन सारू प्रेरणा करके ही नहीं सुचे मार्ग का ढंग दर्शन करके भी बहुत है। वह एक कर्मयोगी सी, अपने समय के निरपेक्ष योद्धे सन, सियासी ते धार्मिक आगू होने तो बिना सिख धर्म के साहित का महान विद्वान ते पूर्ण ज्ञातिया भी सन। आओ अज उन्होंने जीवन बारे ते उन्होंने महान शहादत बारे इस वीडियो राही जानते हैं। वीडियो शुरू करन तो पहला आप समूह दर्शकों पास बेनती है कि चैनल नू सबसक्राइब करो ते नाल दे नाल जे वीडियो तुहानू चंगी लगे तो वीडियो नू जरूर लाइक करो। इस जानकारी नू वध तो वध व्हाट्सएप ग्रुपां अते अलग अलग सोशल मीडिया प्लेटफॉर्म ते शेयर करो ता जो सिक्खी दे इस वडमुल्ले इतिहास नू समुची मानवता तक पहुँचाया जाए। सिख विद्वाना दी वक्री विचारा होने करके भाई मनी सिंह जी की जन्म तारीख बारे हजे पूरी सहमति नहीं बनी, पर बहुत सारे स्रोतों अते खरणियां तो यह जानकारी मिलती है कि भाई मनी सिंह जी का जन्म भाई माईदास जी के घर 10 मार्च 1644 ईस्वी को माता बद्री बाई की कुको पिंड अलीपुर उत्तरी जिला मुजफ्फरगढ़ पच्छमी पाकिस्तान विच होया। भाई मनी सिंह जी के दादा भाई बलू राओ बड़े वीर बहादुर सन जो 6वें पातशाह श्री गुरु हरगोबिंद साहब के वेले तुरकां नाल जंग करते हुए सन 1628 नूं अमृतसर विखे शहीदी पा गए। भाई बलू जी के हाथ में 12 सेर वजनी भारी बरछी होंदी सी जिस सामने तुरक आड़ ना सकते। भाई माईजा जी के घर 12 पुत्र सन, इन्हां विचों केवल भाई अमरचंद नूं छड्ड के 11 दे 11 शहीद हो गए। सो तुसी आप अंदाजा लगा सकते हो कि भाई मनी सिंह जी शहीद सिख पंथ के किन्ने महान व्यक्ति सन, जिन्हां दे दादा शहीद, 11 भरा शहीद ते जिन्हां दे 10 पुत्रां विचों 7 पुत्र भी शहीद होए। जदों भाई मनी सिंह जी की आयु 13 वर्ष की हुई तो उन्होंने पिता भाई माईदास जी उन्होंने नाल लेके श्री गुरु हर राय साहब जी के दर्शन करने हित श्री कीरतपुर साहब आए। होनहार मनीए ने जदों सतगुरों के चरणों उपर शीस झुकाया तो सतगुरों ने सुंदर स्वरूप ते होनहार मनीए नू देख के फरमाया कि यह बालक गुणा नाल भरपूर सारे जगत विच प्रसिद्धि हासिल करेगा। भाई मनी सिंह जी ने उत्थे अपने पिता सहित कोई 2 वरे श्री गुरु हर राय साहब के चरणों में सेवा करने लगाए। लंगर के जूठे बर्तन बने ते मुखो हर वेले गुरबाणी का जाप करते रहना मनीए की नित दी कार सी, जिस नाल बालक का अंदरला हिरदा शुद्ध ते बलवान होंदा गया। जदों भाई मनी सिंह जी 15 वरिया के होए तो आप दे पिता ने आप दे विआह दे संबंध में श्री गुरु हर राय साहब जी तो आग्या लेके आप जी नूं अपने पिंड वापस ले आए, जिथे आप जी का विआह भाई लखी राय वासी पिंड खैरपुर की सपुत्री बीबी सीतो जी नाल होया। ये भाई लखी राय उही सन जिन्होंने 9वें सतगुरां दी शहीदी समय धर दा संस्कार अपने घर ले जाके कीता सी। ब्याह तो बाद भाई जी अपने वड्डे भराता भाई जेठा जी ते भाई दयाला जी समेत फिर श्री गुरु हर राय साहब जी के चरण चरण विच कीरतपुर आ हाजिर होए। भाई मनी सिंह के मन में सदा यही चाह बनया रहिंदा सी कि मेरा सारा जीवन गुरु सेवा करदिआं बतीत होवे। जदों गुरु हर राय साहब जी ज्योति जोत समा गए
ਤਾਂ ਭਾਈ ਮਨੀ ਸਿੰਘ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਸੇਵਾ ਵਿੱਚ ਤਤਪਰ ਰਹੇ। ਇਸ ਤਰ੍ਹਾਂ ਹੀ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਜਾਣ ਲਈ ਰਵਾਨਾ ਹੋਏ ਤਾਂ ਭਾਈ ਮਨੀ ਸਿੰਘ ਜੀ ਨਾਲ ਜਾਣ ਵਾਲੇ ਗੁਰਸਿੱਖਾਂ ਵਿੱਚੋਂ ਇੱਕ ਸਨ। 30 ਮਾਰਚ ਸਾਲ 1664 ਈਸਵੀ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਵਿਖੇ ਜੋਤੀ ਜੋਤ ਸਮਾ ਗਏ ਤਾਂ ਭਾਈ ਮਨੀ ਸਿੰਘ ਜੀ ਸਤਿਗੁਰਾਂ ਦੀ ਮਾਤਾ ਸੁਲੱਖਣੀ ਜੀ ਨੂੰ ਨਾਲ ਲੈ ਕੇ 9ਵੇਂ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸੇਵਾ ਵਿੱਚ ਬਕਾਲੇ ਪਿੰਡ ਆ ਹਾਜ਼ਰ ਹੋਏ। ਆਪ ਦੇ ਵੱਡੇ ਭਰਾ ਭਾਈ ਜੇਠਾ ਜੀ ਤੇ ਭਾਈ ਦਿਆਲਾ ਜੀ ਵੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਪ ਦੇ ਨਾਲ ਹੀ ਆਏ ਸਨ। ਭਾਈ ਮਨੀ ਸਿੰਘ ਦੀ ਉਮਰ ਇਸ ਸਮੇਂ 20 ਵਰਸਾਂ ਦੀ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਹਜ਼ੂਰੀ ਵਿੱਚ ਰਹਿ ਕੇ ਭਾਈ ਮਨੀ ਸਿੰਘ ਜੀ ਨੇ ਗੁਰਬਾਣੀ ਦੀਆਂ ਪੋਥੀਆਂ ਦੇ ਉਤਾਰੇ ਕਰਨ ਤੇ ਕਰਾਉਣ ਦੀ ਮਹਾਨ ਸੇਵਾ ਸੰਭਾਲੀ। ਜਿਵੇਂ ਕਿ ਸ਼ਹੀਦ ਬਿਲਾਸ ਦੇ ਕਰਤਾ ਭੱਟ ਸੇਵਾ ਸਿੰਘ ਜੀ ਨੇ ਲਿਖਿਆ ਹੈ, ਤੇਗ ਬਹਾਦਰ ਗੁਰੂ ਢਿੱਗ ਚੱਕ ਨਾਨਕੀ ਮਾਹੇ, ਬਾਣੀ ਪੜ੍ਹੇ ਬਾਣੀ ਸੁਣੈ ਬਾਣੀ ਲਿਖੇ ਲਿਖਾਏ। ਜਦੋਂ ਕਸ਼ਮੀਰ ਦੇ ਮੁਖੀ ਪੰਡਤ ਦੇ ਫਰਿਆਦ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕਰਨ ਲਈ ਦਿੱਲੀ ਵਿਖੇ ਚਾਲੇ ਪਾਏ ਤਾਂ ਭਾਈ ਜੇਠਾ ਜੀ ਤੇ ਭਾਈ ਮਨੀ ਸਿੰਘ ਆਦਿ ਗੁਰਸਿੱਖ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੇ ਤੇ ਦੀਵਾਨ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਗੁਰੂ ਜੀ ਨਾਲ ਗ੍ਰਿਫਤਾਰ ਕੀਤੇ ਗਏ। ਇੱਥੇ ਇਹ ਗੱਲ ਵੀ ਨੋਟ ਕਰਨ ਵਾਲੀ ਹੈ ਕਿ ਇਹ ਭਾਈ ਦਿਆਲਾ ਜੀ ਭਾਈ ਮਨੀ ਸਿੰਘ ਜੀ ਦੇ ਸਕੇ ਭਰਾ ਸਨ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਤੋਂ ਬਾਅਦ ਉਬਲਦੀ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤੇ ਗਏ। ਗੁਰੂ ਸਾਹਿਬ ਜੀ ਨੂੰ ਚਾਂਦਨੀ ਚੌਕ ਦਿੱਲੀ ਵਿਖੇ ਸ਼ਹੀਦ ਕੀਤਾ ਗਿਆ, ਜਿਸ ਦਾ ਪੂਰਾ ਇਤਿਹਾਸ ਆਪ ਜੀ ਨੂੰ ਸਾਡੀ ਇਸ ਵੀਡੀਓ ਰਾਹੀਂ ਆਪ ਜੀ ਸਰਵਣ ਕਰ ਸਕਦੇ ਹੋ। ਗੁਰੂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੁਰਗੱਦੀ ਤੇ ਬਿਰਾਜਮਾਨ ਹੋਏ। ਦਸਮ ਪਾਤਸ਼ਾਹ ਦੇ ਹਜ਼ੂਰ ਰਹਿਣ ਵਾਲੇ ਭਾਈ ਮਨੀ ਸਿੰਘ ਜੀ ਦੀ ਆਯੂ ਜਦੋਂ 35 ਵਰਸਾਂ ਦੀ ਹੋਈ ਤਾਂ ਆਪ ਪੜ੍ਹਨ ਪੜ੍ਹਾਉਣ ਤੇ ਲਿਖਣ ਲਿਖਾਉਣ ਵਾਲੇ ਵਿਦਵਾਨ ਬਣ ਗਏ। ਭਾਈ ਮਨੀ ਸਿੰਘ ਜੀ ਜਿੱਥੇ ਬਾਣੀ ਦੇ ਉਤਾਰੇ ਕਰਦੇ ਤੇ ਕਰਾਉਂਦੇ ਸਨ, ਉੱਥੇ ਜੰਗਾਂ ਜੁੱਦਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸਨ। ਸੰਨ 1685 ਈਸਵੀ ਨੂੰ ਰਾਜਾ ਮੇਦਨੀ ਪ੍ਰਕਾਸ਼ ਦੇ ਸੱਦੇ ਤੇ ਗੁਰੂ ਜੀ ਨਾਨ ਪਧਾਰੇ ਤਾਂ ਭਾਈ ਮਨੀ ਸਿੰਘ ਜੀ ਵੀ ਸਤਿਗੁਰਾਂ ਦੇ ਨਾਲ ਸਨ। 4 ਸਤੰਬਰ ਸੰਨ 1687 ਨੂੰ ਬਾਬਾ ਰਾਮ ਰਾਏ, ਜੋ ਕਿ ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ ਦਾ ਵੱਡਾ ਸਪੁੱਤਰ ਸੀ, ਜਿਸ ਨੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾ ਕੇ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਬਾਣੀ ਨੂੰ ਬਦਲ ਦਿੱਤਾ ਸੀ ਤੇ ਜਿਸ ਨੂੰ ਗੁਰੂ ਪਾਤਸ਼ਾਹ ਜੀ ਨੇ ਆਪਣੇ ਘਰ ਤੋਂ ਕੱਢ ਦਿੱਤਾ ਸੀ, ਉਹਦੀ ਮੌਤ ਉਹਦੇ ਡੇਰੇ ਵਿਖੇ ਹੋਈ ਤਾਂ ਉਹਨਾਂ ਦੀ ਸਪੁੱਤਰੀ ਪੰਜਾਬ ਕੌਰ ਵੱਲੋਂ ਸਦਾ ਆਉਣ ਤੇ ਸਤਿਗੁਰੂ ਜੀ ਭਾਈ ਮਨੀ ਸਿੰਘ ਜੀ ਨੂੰ ਨਾਲ ਲੈ ਕੇ ਦੇਹਰਾਦੂਨ ਗਏ ਤੇ ਮਸੰਦਾ ਦੀ ਸੋਧ ਸੁਧਾਈ ਵੀ ਕੀਤੀ। ਅਗਲੇ ਸਾਲ 24 ਅਗਸਤ ਸੰਨ 1688 ਨੂੰ ਬਾਬਾ ਰਾਮ ਰਾਏ ਜੀ ਦੀ ਬਰਸੀ ਸੀ। ਸਤਿਗੁਰੂ ਜੀ ਆਪ ਤਾਂ ਨਾ ਗਏ ਤੇ ਭਾਈ ਮਨੀ ਸਿੰਘ ਜੀ, ਦੀਵਾਨ ਆਨੰਦ ਚੰਦ ਸੰਘਾ ਤੇ ਦੀਵਾਨ ਦਿਆ ਰਾਮ ਆਦਿ 94 ਪੰਜਾਬ ਸਿੱਖ ਭੇਜੇ। ਉੱਥੇ ਹੀ ਮਸੰਦਾਂ ਵਿੱਚੋਂ ਇੱਕ ਮਸੰਦ ਜਿਸਦਾ ਨਾਮ ਗੁਰਬਖਸ਼ ਸੀ, ਉਸਨੇ ਦਸ਼ਮੇਸ਼ ਗੁਰੂ ਦੀ ਨਿੰਦਾ ਕੀਤੀ ਤੇ ਤਖਸ਼ਪੋਸ਼ ਤੇ ਬੈਠੇ ਭਾਈ ਮਨੀ ਸਿੰਘ ਜੀ ਨੂੰ ਜ਼ਮੀਨ ਤੇ ਪਟਕਾ ਦਿੱਤਾ। ਬਸ ਫਿਰ ਕੀ ਸੀ, ਸਿੰਘਾਂ ਨੇ ਮਿਆਨ ਵਿੱਚੋਂ ਤਲਵਾਰਾਂ ਧੂ ਲਈਆਂ। ਮਸੰਦ ਗੁਰਬਖਸ਼ ਸਿੰਘ ਨੂੰ ਮੈਦਾਨਾਂ ਵਿੱਚੋਂ ਨੱਠਦਿਆਂ ਦੇਰ ਨਾ ਲੱਗੀ। ਸਿੰਘ ਉਸਦੀ ਅਲਖ ਮੁਕਾਉਣ ਚਾਹੁੰਦੇ ਸਨ ਪਰ ਪੰਜਾਬ ਕੌਰ ਨੇ ਵਾਸਤਾ ਪਾ ਕੇ ਸਿੰਘਾਂ ਦਾ ਜੋਸ਼ ਠੰਡਾ ਕੀਤਾ। ਵਾਪਸ ਪੌਂਟਾ ਪਹੁੰਚ ਕੇ ਸਿੰਘਾਂ ਨੇ ਸਾਰਾ ਵਰਤਾਂਤ ਦਸ਼ਮੇਸ਼ ਜੀ ਨੂੰ ਸੁਣਾਇਆ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉੱਥੇ ਹੀ ਉਪਦੇਸ਼ ਕਰ ਦਿੱਤਾ ਕਿ ਰਾਮ ਰਈਆਂ ਦਾ ਕਦੇ ਵੀ ਵਿਸਾ ਨਹੀਂ ਕਰਨਾ, ਜੋ ਕਿ ਅੱਜ ਸਿੱਖ ਰਹਿਤ ਮਰਿਆਦਾ ਵਿੱਚ 7 ਤਨਖਾਹਾਂ ਵਿੱਚੋਂ ਇੱਕ ਤਨਖਾਹ ਹੈਗੀ ਹੈ। ਇਸੇ ਤਰ੍ਹਾਂ ਹੀ ਜਦੋਂ ਸੰਨ 1688 ਈਸਵੀ ਦੇ ਵਿੱਚ ਭੰਗਾਣੀ ਦਾ ਯੁੱਧ ਹੋਇਆ ਤੇ ਨਾਲ ਸੰਨ 1690 ਦੇ ਵਿੱਚ ਨਦੌਣ ਦਾ ਯੁੱਧ ਹੋਇਆ ਤਾਂ ਉਸ ਸਮੇਂ ਵੀ ਭਾਈ ਸਾਹਿਬ ਜੀ ਅਤੇ ਭਾਈ ਸਾਹਿਬ ਜੀ ਦੇ ਬਾਕੀ ਭਰਾਵਾਂ ਵੱਲੋਂ ਵੀ ਸੂਰਮਤੀ ਦੇ ਜ਼ੋਰ ਵਿਖਾਉਂਦੇ ਹੋਏ ਗੁਰੂ ਸਾਹਿਬ ਜੀ ਦਾ ਪੂਰਨ ਸਹਿਯੋਗ ਦਿੱਤਾ ਗਿਆ। ਭੰਗਾਣੀ ਦੇ ਯੁੱਧ ਵਿੱਚ ਆਪ ਜੀ ਦੇ ਇੱਕ ਭਰਾ ਸ਼ਹੀਦ ਵੀ ਹੋਏ ਸਨ। ਨਦੌਣ ਦੀ ਜੰਗ ਦੇ ਬਾਅਦ ਆਪ ਜੀ ਦੀ ਸੂਰਮਿਤਾ ਨੂੰ ਵੇਖ ਕੇ ਗੁਰੂ ਪਾਤਸ਼ਾਹ ਜੀ ਨੇ ਆਪ ਜੀ ਨੂੰ ਦੀਵਾਨ ਦੀ ਉਪਾਧੀ ਬਖਸ਼ ਦਿੱਤੀ। ਇੱਕ ਮਹੀਨਾ ਪੌਂਟਾ ਸਾਹਿਬ ਵਿਖੇ ਰਹਿਣ ਪਿੱਛੋਂ ਭਾਈ ਮਨੀ ਸਿੰਘ ਜੀ ਦਸ਼ਮੇਸ਼ ਜੀ ਦੇ ਨਾਲ ਅਨੰਦਪੁਰ ਸਾਹਿਬ ਵਾਪਸ ਪਰਤ ਆਏ। ਅਨੰਦਪੁਰ ਸਾਹਿਬ ਵਿਖੇ ਰਹਿਣ ਸਮੇਂ ਭਾਈ ਮਨੀ ਸਿੰਘ ਜੀ ਦੀ ਨਿੱਤ ਦੀ ਕਿਰਿਆ ਇਸ ਪ੍ਰਕਾਰ ਸੀ, ਸਵਾ ਪੈਰ ਰਾਤ ਰਹਿੰਦੀ ਉੱਠ ਜਾਗਣਾ, ਇਸ਼ਨਾਨ ਪਾਣੀ ਤੋਂ ਬਾਅਦ ਸਾਵਧਾਨ ਹੋ ਬਾਣੀ ਦਾ ਜਾਪ ਕਰਨਾ, ਫਿਰ ਗੁਰੂ ਦੀ ਚਰਨ ਚਰਨ ਆ ਕੇ ਮੱਥਾ ਟੇਕਣਾ, ਸਾਰਾ ਦਿਨ ਸੇਵਾ ਕਰਨੀ ਤੇ ਹਰ ਸਮੇਂ ਗੁਰੂ ਦੇ ਸਨਮੁਖ ਰਹਿ ਕੇ ਗੁਰੂ ਹੁਕਮਾਂ ਦੀ ਪਾਲਣਾ ਕਰਨੀ। ਸੰਨ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਗੁਰੂ ਜੀ ਨੇ ਖਾਲਸਾ ਸਾਜਿਆ ਤਾਂ ਉਸ ਸਮੇਂ ਭਾਈ ਮਨੀ ਸਿੰਘ ਜੀ ਨੇ ਵੀ ਖੰਡੇ ਬਾਟੇ ਦੀ ਪੌਲ ਚੱਕੀ ਤੇ ਮਨੀਏ ਤੋਂ ਭਾਈ ਮਨੀ ਸਿੰਘ ਸੱਜ ਗਏ।
भाई मनी सिंह जी ने इस दिन ही अपने दसां सपुत्रां विचों पांच सपुत्र बचत्तर सिंह, उदय सिंह, अनिक सिंह, अजब सिंह, तजायब सिंह सतगुरां दे भेट कीते। पंजां सपुत्रां नूं भी खंडे की अमृत की दात दित्ती गई। भाई साहब के भरावां राय सिंह, रूप सिंह, मान सिंह आदि ने भी खंडे की पौल ली। अपनी शस्त्र कुशलता करके ही भाई मनी सिंह समकालियां विच एक प्रमुख योद्धा मनिया जाता सी। उन्हां नूं गुरु साहब का दीवान होने की हैसियत विच अनेक माली, सियासी ते प्रबंधक मसलियां वल ध्यान देना पैंदा सी। फिर भी भाई साहब इतना समा काढ लैंदे सन कि वह श्री गुरु ग्रंथ साहब जी के अर्थां दे ज्ञानी बन जाण। श्री गुरु ग्रंथ साहब जी की कथा नूं भाई मनी सिंह जी ने सिख धर्म का एक जरूरी अंग समझिया है। यह तरीका इतना सफल होया कि भाई मनी सिंह जी के नाते गुरु ग्रंथ साहब जी की कथा की एक संपर्दा प्रचलित होगी, जिसनों ज्ञानी संपर्दा करके संबोधन किया जाता है। भाई साहब जी ने इसे विद्वता ते ज्ञान का सदका गुरु साहब जी ने अमृतधारी सिखा की बेनती स्वीकार करद श्री हरिमंदर साहब ते श्री अकाल बुंगे का सेवादार नियुक्त करके भेजिया। हुक्म रजाई चलना के महावाक अनुसार भाई मनी सिंह जी ने श्री अमृतसर साहब पहुँच के श्री दरबार साहब की सेवा नूं संभाल लिया। दरअसल बाबा बुढ़ा जी ते भाई गुरदास जी तो बाद श्री हरिमंदर साहब की सेवा संभाल मीडिया के हाथ आ गई, जिन्होंने अपनी सोढ़ी मर्यादा नूं दरबार साहब विच चलाया सी। भाई मनी सिंह जी ने पिछली सोढ़ियां की चलाई मर्यादा नूं बंद करके गुरमर्यादा का प्रवाह चलाया। जिवें ही भाई मनी सिंह जी ने श्री दरबार साहब जी का प्रबंध संभाल लिया, उस तरह ही संगत दिन दूनी ते रात चौगनी वधदी गई। मीड़ियां दा बल घटदा गया, नेता प्रति गुरु ग्रंथ साहब की बाणी की कथा होने लग पई। अकाल बुंगे विखे दीवान सजन लग्या। भाई साहब दशमेश जी के बख्शे अमृत की रहत मर्यादा संगतां नूं दृढ़ करवाउंदे रहे, ते जिस सदका पिंडां विच नवे नवे लोग आके सिंह सजन लगे ते वापस पिंडां विच जाके होरनां नूं सिंह सजन की प्रेरणा देंदे। जदों सन 1700 ईस्वी विच मुगल हुकूमत वल्लों दशमेश पिता अते खालसे की वधदी ताकत वेख के जंग का ऐलान करिया गया, जिस विच मुगलों ने मस्त हाथी भेज के लोहगढ़ किले के दरवाजे को तोड़न की कोशिश की, ते नाल ही पहाड़ी राजे केसरी चंद ने गुरु साहब का सीस तक लियाउण की गल कर दिती सी। तां उस वक्त भाई मनी सिंह जी के दो पुत्र भाई बचित्र सिंह ते भाई उदय सिंह, जिन्हों सतगुरु गुरु गोबिंद सिंह पातशाह जी ने थापड़ा दे के मैदाने जंग विच मुकाबले ते भेजिया, ते नाल भाई मनी सिंह जी नूं भी सद के उन्हां नाल तो रणभूमि दे विच राजा अजमेर चंद नूं भाई मनी सिंह जी अते उन्हां दे पुत्रां वल्लों करारा जवाब मिल गया। इस तरह इन्हां तिन्हां प्यो पुत्रां ने मिल के गुरु घर ते चाड़ाए दोखियां नूं सोधिया, ते जिस दी सनद वजो श्री दशमेश जी ने सन 1703 ईस्वी विच एक उचेचा हुक्मनामा बख्श के उन्हां नूं निवाजिया सी। सन 1704 ईस्वी की 6-7 पो की विचकारली रात नूं जदों सतगुरु पातशाह जी ने आनंदपुर का किला छड़िया, तां भाई मनी सिंह जी गुरु के महलां नूं लेके दिल्ली पहुँचण विच सफल हो गए। साहिबजादियां ते माता जी की शहादत तो बाद ते मुकतसर की जंग तो बाद गुरु जी साबू की तलवंडी पहुँचे, तो भाई मनी सिंह जी गुरु महल ते संत समेत गुरु जी की हजूर आ हाजिर होए। इत्थे दमदमा साहिब विखे ही सतगुरां ने भाई मनी सिंह जी तो आदि भी मुड़ लिखवाई, जिस विच नवें सतगुरु गुरु तेग बहादुर साहिब की बाणी भी दर्ज करवाई। इसे दमदमी भीड़ नूं ही मगरों नदेड़ विखे गुरगद्दी प्रदान की गई सी। दशमेश पिता श्री गुरु गोबिंद सिंह जी पातशाह जी सन 1708 ईस्वी नूं नदेड़ दक्खण विच ज्योति जोत समा गए। इन्हां तों पिछों सिक्खी की लहर नूं मजबूत करन लई भाई साहब जी ने उचचे तौर ते सिखां नूं जथेबंद करवाया अते मीड़ियां ते मसन्नियां दीआं हर चालां नूं नाकाम कीता। बाबा बंदा सिंह जी बहादुर की जथेदारी हेठ खालसे ने सरहंद फतेह की, छोटे साहबजादियां दे कातल वजीर खान नूं अपने कीते दी सजा दी मौत दित्ती। फिर गुरदास नंगल दी गड़ी विच्चों बाबा बंदा सिंह बहादुर नूं घेर के फड़ लिया गया, सिंघां समेत फड़ के दिल्ली विखे लिजा के शहीद कर दिता गया, जिसका वेरवा किसी अलग वीडियो दे विच आप जी नाल उसकी सांझ पावांगे जी। बाबा बंदा सिंह जी की शहादत के मगरों खालसा दोवां हिस्सों में वंडिया गया, एक बनई खालसा ते दूजा तत् खालसा। बदई खालसा वह सन जिन्होंने बाबा बंदा सिंह जी की शहादत मगरों श्रद्धावश
ਬਾਬਾ ਬੰਦਾ ਸਿੰਘ ਜੀ ਨੂੰ ਗੁਰੂ ਮੰਨਣਾ ਸ਼ੁਰੂ ਕਰ ਦਿੱਤਾ ਸੀ। ਬੰਦੀਆਂ ਦਾ ਆਗੂ ਅਮਰ ਸਿੰਘ ਮਹੰਤ ਖੇਮ ਕਰਨੀਆਂ ਸੀ। ਇਸ ਨੇ ਆਪਣਾ ਵੱਖਰਾ ਹੀ ਪੰਥ ਚਲਾ ਲਿਆ ਸੀ। ਸੇਵਕਾਂ ਕੋਲੋਂ ਮੱਥੇ ਟਿਕਾਉਂਦਾ ਅਤੇ ਸੰਗਤ ਵਿੱਚ ਗੱਦੀ ਲਾ ਕੇ ਬੈਠਦਾ ਸੀ। ਬੰਦੀਆਂ ਨੂੰ ਨੀਲੇ ਰੰਗ ਦੇ ਕੱਪੜੇ ਪਾਉਣ ਤੋਂ ਮਨਾ ਕਰਦਾ ਅਤੇ ਸੂਹੇ ਬਸਤਰ ਪਾਉਣ ਦਾ ਹੁਕਮ ਕਰਦਾ ਸੀ। ਮਾਸ ਮੱਛੀ ਅਤੇ ਪਿਆਜ਼ ਖਾਣਾ ਸਭ ਲਈ ਬੰਦ ਕਰਵਾ ਦਿੱਤਾ ਸੀ। ਇਹ ਮਹੰਤ ਸਿੱਖਾਂ ਨੂੰ ਕਹਿੰਦਾ ਕਿ ਦਸਵੇਂ ਗੁਰੂ ਜੀ ਨੇ ਬਾਬਾ ਬੰਦਾ ਸਿੰਘ ਜੀ ਨੂੰ ਗਿਆਰਵਾਂ ਗੁਰੂ ਥਾਪਿਆ ਹੈ। ਬੰਦਈ ਇੱਕ ਦੂਜੇ ਨੂੰ ਮਿਲਣ ਸਮੇਂ ਫਤਿਹ ਦਰਸ਼ਨ ਬੁਲਾਉਂਦੇ ਸਨ, ਪਰ ਦੂਜੇ ਪਾਸੇ ਤਤ ਖਾਲਸਾ ਜੋ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਦਾ ਸੀ ਅਤੇ ਨਾਲ ਹੀ ਆਪਸ ਵਿੱਚ ਮਿਲਣ ਸਮੇਂ ਸ਼੍ਰੀ ਦਸਮੇਹ ਜੀ ਵੱਲੋਂ ਬਖਸ਼ੀ ਹੋਈ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਸੀ। ਇਹ ਦੋ ਧੜਾਂ ਜਿਸ ਵੀ ਇਕੱਠ ਵਿੱਚ ਬਹਿੰਦੀਆਂ ਤਾਂ ਆਪਸ ਵਿੱਚ ਹੀ ਲੜ ਪੈਂਦੀਆਂ। ਕੌਮ ਦੀ ਏਕਤਾ ਨੂੰ ਬਰਕਰਾਰ ਰੱਖਣ ਦੇ ਲਈ ਕੌਮ ਨੇ ਐਸੇ ਹਾਲਾਤਾਂ ਦੇ ਵਿੱਚ ਮਾਤਾ ਸੁੰਦਰ ਕੌਰ ਜੀ ਨੂੰ ਸਾਰੇ ਖਤਰਿਆਂ ਤੋਂ ਜਾਣੂ ਕਰਵਾਇਆ। ਮਾਤਾ ਜੀ ਨੇ ਦੂਰ ਦ੍ਰਿਸ਼ਟੀ ਤੋਂ ਕੰਮ ਲੈਂਦਿਆਂ ਭਾਈ ਮਨੀ ਸਿੰਘ ਜੀ ਨੂੰ ਇਹ ਮਸਲਾ ਸੁਲਝਾਉਣ ਦਾ ਕਾਰਜ ਸੌਂਪਿਆ। ਭਾਈ ਮਨੀ ਸਿੰਘ ਜੀ ਨੇ ਦੇਖ ਲਿਆ ਸੀ ਜੇ ਇਸ ਫੜ ਦਾ ਯੋਗ ਪ੍ਰਬੰਧ ਨਾ ਕੀਤਾ ਗਿਆ ਤਾਂ ਇਹ ਲਾਵਾ ਫੁੱਟ ਕੇ ਪੰਥ ਦੇ ਖੜ੍ਹੇ ਮਾਹੌਲ ਨੂੰ ਵੀ ਉਖੇੜ ਦੇਵੇਗਾ। ਅਕਾਲ ਬੁੰਗੇ ਉੱਤੇ ਤਤ ਖਾਲਸਾ ਦੇ ਜਥੇਦਾਰ ਬਾਬਾ ਕਾਨ ਸਿੰਘ ਦੇ ਝੰਡਾ ਬੁੰਗਾ ਉੱਤੇ ਭਾਈ ਅਮਰ ਸਿੰਘ ਦੇ ਮਹੰਤ ਖੇਮ ਕਰਨੀਆਂ ਵਾਲੇ ਨੇ ਕਬਜ਼ਾ ਕਰ ਲਿਆ ਸੀ। ਸਿੱਖਾਂ ਵਿੱਚ ਰੋਸ ਉਸ ਸਮੇਂ ਬਹੁਤ ਵੱਧ ਗਿਆ ਜਦੋਂ ਅਮਰ ਸਿੰਘ ਮਹੰਤ ਰੱਥਾਂ ਉੱਤੇ ਗਦਰੇ ਲਗਾ ਕੇ ਦਰਬਾਰ ਸਾਹਿਬ ਤੱਕ ਆ ਗਿਆ। ਵਿਸਾਖੀ ਵਾਲੇ ਦਿਹਾੜੇ ਭਾਈ ਮਨੀ ਸਿੰਘ ਨੇ ਤਜਵੀਜ਼ ਪੇਸ਼ ਕੀਤੀ ਕਿ ਨਿੱਤ ਦਾ ਝਗੜਾ ਮਿਟਾਉਣ ਲਈ ਅਤੇ ਪ੍ਰਬੰਧ ਕਿਸ ਦੇ ਹੱਥ ਹੋਣਾ ਚਾਹੀਦਾ ਹੈ ਅਤੇ ਵਾਰਸ ਕੌਣ ਹੈ ਦਾ ਫੈਸਲਾ ਕਰਨ ਲਈ ਹਰ ਕੀ ਪੌੜੀ ਵਿਖੇ ਪਰਚੀਆਂ ਪਾਈਆਂ ਜਾਣ। ਸੋ ਇਸੇ ਮਿਆਦ ਲਈ ਦੋਵੇਂ ਧਿਰਾਂ ਮੰਨ ਗਈਆਂ। ਭਾਈ ਮਨੀ ਸਿੰਘ ਨੇ ਇੱਕ ਚਿੱਠੀ 'ਤੇ ਬੰਦਈ ਖਾਲਸੇ ਦਾ ਜੰਗੀ ਨਾਰਾ ਫਤਿਹ ਦਰਸ਼ਨ ਅਤੇ ਦੂਜੀ ਉੱਤੇ ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਰ ਕੀ ਪੌੜੀ ਅੰਮ੍ਰਿਤਸਰ ਸਰੋਵਰ ਵਿੱਚ ਸੁੱਟ ਦਿੱਤੀਆਂ। ਫੈਸਲਾ ਹੋ ਗਿਆ ਸੀ ਕਿ ਜਿਸ ਦੀ ਪਰਚੀ ਪਹਿਲਾਂ ਧਰ ਆਵੇਗੀ ਉਹੀ ਗੁਰਦੁਆਰਿਆਂ ਦੀ ਸੰਭਾਲ ਦਾ ਆਗੂ ਮਿਥ ਲਿਆ ਜਾਏਗਾ। ਕਰਨਾ ਕੁਦਰਤ ਦਾ, ਵਾਹਿਗੁਰੂ ਜੀ ਕੀ ਫਤਿਹ ਵਾਲੀ ਪਰਚੀ ਉੱਪਰ ਆ ਕੇ ਤਰਨ ਲੱਗੀ। ਪੰਥ ਨੇ ਜੈਕਾਰਾ ਛੱਡਿਆ ਅਤੇ ਇਸ ਤਰ੍ਹਾਂ ਭਾਈ ਮਨੀ ਸਿੰਘ ਜੀ ਦੇ ਵਿੱਚ ਪੈ ਜਾਣ ਕਾਰਨ ਸਿਆਣਪ ਨਾਲ ਇਹ ਝਗੜਾ ਅਮਨ ਸਹਿਤ ਨਜਿੱਠਿਆ ਗਿਆ ਅਤੇ ਭਰਾਵਾਂ ਦੇ ਹੱਥੋਂ ਭਰਾਵਾਂ ਦਾ ਖੂਨ ਡੁੱਲੋਂ ਇੱਕ ਵਾਰੀ ਤਾਂ ਬਚ ਗਿਆ। 18ਵੀਂ ਸਦੀ ਦੇ ਹੁਕਮਰਾਨ ਸਿੱਖਾਂ ਲਈ ਕਹਿਰ ਬਣ ਕੇ ਟੁੱਟ ਪਏ ਸਨ, ਪਰ ਇਸ ਸਮੇਂ ਵਿੱਚ ਵੀ ਭਾਈ ਮਨੀ ਸਿੰਘ ਜੀ ਦੀ ਸੁਚੱਜੀ ਅਗਵਾਈ ਨੇ ਵਿਖੜੇ ਸਮੇਂ ਵਿੱਚ ਸਿੱਖਾਂ ਵਿੱਚ ਏਕਤਾ ਕਰਾ ਕੇ ਦਿੱਤੀ। ਸਿੱਖਾਂ ਨੂੰ ਜਥੇਬੰਦੀ ਮਜ਼ਬੂਤ ਕਰਨ ਦੇ ਮੌਕੇ ਮਿਲ ਗਏ। ਸਿੱਖਾਂ ਦਾ ਇਹ ਇਕੱਠ ਚੌਧਰੀਆਂ ਫੌਜਦਾਰਾਂ ਨੂੰ ਇੱਕ ਅੱਖ ਨਹੀਂ ਸੀ ਪਾਉਂਦਾ। ਦੀਵਾਲੀ ਅਤੇ ਵਿਸਾਖੀ ਦੇ ਇਕੱਠ ਵਿੱਚ ਉਹ ਆਪਣੀ ਮੌਤ ਛੁਪੀ ਹੋਈ ਦੇਖਦੇ ਸਨ। ਭਾਈ ਮਨੀ ਸਿੰਘ ਜੀ ਅੰਮ੍ਰਿਤ ਪ੍ਰਚਾਰ ਕਰਕੇ ਸਿੱਖਾਂ ਦੀ ਗਿਣਤੀ ਵਧਾ ਰਹੇ ਸਨ। ਇਹ ਭਾਈ ਮਨੀ ਸਿੰਘ ਜੀ ਦਾ ਪ੍ਰਚਾਰ ਹੀ ਸੀ ਜਿਸਨੇ ਕੌਮ ਨੂੰ ਕਮਜ਼ੋਰ ਨਾ ਹੋਣ ਦਿੱਤਾ। ਹੁਣ ਇਸ ਸਮੇਂ ਭਾਈ ਮਨੀ ਸਿੰਘ ਜੀ ਦੀ ਆਯੂ 90 ਵਰਿਆਂ ਦੀ ਹੋ ਚੁੱਕੀ ਸੀ। ਉਹਨਾਂ ਹੋਰ ਮੁਖੀ ਸਿੰਘਾਂ ਨਾਲ ਮਿਲ ਕੇ ਸਲਾਹ ਕੀਤੀ ਕਿ ਆਉਂਦੀ ਦੀਵਾਲੀ ਦੇ ਸਮੇਂ ਦੀਪਮਾਲਾ ਦਾ ਮੇਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲਗਾਇਆ ਜਾਵੇ ਤਾਂ ਜੋ ਦੂਰੋਂ ਦੂਰੋਂ ਸਿੱਖ ਸੰਗਤਾਂ ਆਉਣ ਅਤੇ ਆਪਸ ਵਿੱਚ ਮਿਲ ਕੇ ਪੰਥ ਦੇ ਹਾਲਾਤ ਤੋਂ ਜਾਣੂ ਹੋ ਸਕਣ ਅਤੇ ਪੰਥ ਨੂੰ ਚੜ੍ਹਦੀ ਕਲਾ ਵਿੱਚ ਲਿਜਾਣ ਲਈ ਇਹ ਇਕੱਠ ਸਹਾਈ ਹੋ ਸਕੇ। ਲਾਹੌਰ ਵਿੱਚ ਰਹਿੰਦੇ ਸਰਦਾਰ ਸੁਬੇਗ ਸਿੰਘ, ਸਰਦਾਰ ਸੂਰਤ ਸਿੰਘ ਆਦਿ ਗੁਰਸਿੱਖਾਂ ਨਾਲ ਮਿਲ ਕੇ ਭਾਈ ਮਨੀ ਸਿੰਘ ਜੀ ਨੇ ਲਾਹੌਰ ਦੇ ਸੂਬੇ ਜ਼ਕਰੀਆ ਖਾਨ ਨਾਲ ਮੇਲਾ ਲਗਾਉਣ ਬਾਰੇ ਗੱਲਬਾਤ ਕੀਤੀ। ਸੂਬੇ ਨੂੰ ਲਾਹੌਰੀ ਸਿੱਖਾਂ ਨੇ ਵਿਸ਼ਵਾਸ ਦਵਾਇਆ ਕਿ ਮੇਲੇ ਸਮੇਂ ਕਿਸੇ ਕਿਸਮ ਦਾ ਝਗੜਾ ਨਹੀਂ ਹੋਵੇਗਾ। ਇਸ ਗੱਲ ਦੇ ਉਹ ਜ਼ਾਮਨ ਬਣੇ। ਜ਼ਕਰੀਆ ਖਾਨ ਨੇ 10,000 ਟਕੇ ਜਾਨੀ ਰੁਪਏ ਮੇਲੇ ਦਾ ਟੈਕਸ ਮੰਗਿਆ ਜੋ ਮੇਲੇ ਮਗਰੋਂ ਭਾਈ ਮਨੀ ਸਿੰਘ ਨੇ ਦੇਣਾ ਪ੍ਰਵਾਨ ਕਰ ਲਿਆ। ਮੇਲਾ 10 ਦਿਨ ਤੱਕ ਲਗਾਉਣ ਦੀ ਇਜਾਜ਼ਤ ਮਿਲੀ। ਦੂਰ ਦੁਰਾਡੇ ਸਿੰਘਾਂ ਨੂੰ ਅੰਮ੍ਰਿਤਸਰ ਇਕੱਤਰ ਹੋਣ ਲਈ ਭਾਈ ਮਨੀ ਸਿੰਘ ਜੀ ਨੇ ਸੁਨੇਹੇ ਭੇਜ ਦਿੱਤੇ। ਉੱਧਰ ਲਾਹੌਰ ਵਿਖੇ ਸਿੱਖ ਪੰਥ ਦੇ ਤਰੋਹੀ ਹਰਭਗਤ ਨਿਰੰਜਨੀਆਂ, ਛੀਨੇ ਦਾ ਕਰਮਾ ਅਤੇ ਹੋਰ ਮੁਖਬਰੀਆਂ ਨੇ ਸੂਬੇ ਦੇ ਕੰਨ ਭਰੇ ਕਿ ਸਿੰਘਾਂ ਨੂੰ ਇੱਕੋ ਵਾਰੀ ਖਤਮ ਕਰਨ ਦਾ ਇਸ ਤੋਂ ਚੰਗਾ ਮੌਕਾ ਹੋਰ ਨਹੀਂ ਮਿਲਣਾ। ਲਾਹੌਰ ਦੇ ਸੂਬੇ ਨੂੰ ਇਹ ਗੱਲ ਜੱਚ ਗਈ। ਉਹ ਸਿੱਖਾਂ ਦੇ ਇਕੱਠ ਨੂੰ ਜਾਲ ਵਿੱਚ ਆਇਆ ਇੱਕ ਸ਼ਿਕਾਰ ਸਮਝਦਾ ਸੀ। ਉਹਦੀ ਵਿਉਂਤ ਇਹ ਸੀ ਕਿ ਜੁੜੇ ਖਾਲਸੇ ਨੂੰ ਦੀਵਾਲੀ ਵਾਲੀ ਰਾਤ ਘੇਰ ਕੇ ਧੋਪਾ ਨਾਲ ਉਡਾ ਦਿੱਤਾ ਜਾਏ। ਜ਼ਕਰੀਆ ਖਾਨ ਦੀ ਇਹ ਚਾਲ ਸੀ ਕਿ ਦੀਵਾਨ ਲਖਪਤ ਰਾਏ ਨੂੰ ਭਾਰੀ ਫੌਜ ਦੇ ਕੇ ਰਾਮ ਤੀਰਥ ਭੇਜਿਆ ਜਾਏ ਅਤੇ ਦੀਵਾਲੀ ਦੀ ਰਾਤ ਨੂੰ ਹਮਲਾ ਬੋਲ ਕੇ ਸਿੱਖਾਂ ਦਾ ਕਤਲੇਆਮ ਕੀਤਾ ਜਾਏ। ਉੱਧਰ ਸੂਬਾ ਇਹ ਸਾਜ਼ਿਸ਼ ਰਚ ਰਿਹਾ ਸੀ, ਇੱਧਰ ਸਿੰਘਾਂ ਵੀ ਅਣਜਾੜੇ ਕਾਕੇ ਨਹੀਂ ਸਨ। ਇਹ ਸਾਜ਼ਿਸ਼ ਦਾ ਸਮਾਚਾਰ ਲਾਹੌਰੀ ਸਿੰਘਾਂ ਨੇ ਸੂਹੇ ਦੁਆਰਾ ਭਾਈ ਮਨੀ ਸਿੰਘ ਜੀ ਤੱਕ ਪਹੁੰਚਾ ਦਿੱਤਾ।
ਭਾਈ ਮਨੀ ਸਿੰਘ ਜੀ ਨੇ ਉਸ ਸਮੇਂ ਦੂਰ ਦੁਰਾਡੇ ਸਿੰਘਾਂ ਨੂੰ ਸੁਨੇਹਾ ਤੇ ਚਿੱਠੀਆਂ ਦੁਆਰਾ ਦੀਵਾਲੀ ਤੇ ਮੇਲੇ ਤੇ ਅੰਮ੍ਰਿਤਸਰ ਆਉਣਾ ਹੋਰ ਦਿੱਤਾ ਤੇ ਦੱਸ ਵੀ ਦਿੱਤਾ ਕਿ ਸੂਬੇ ਦੀ ਨੀਅਤ ਠੀਕ ਨਹੀਂ ਹੈ। ਦੀਵਾਲੀ ਦਾ ਸਮਾਂ ਆ ਗਿਆ। ਜਿਨ੍ਹਾਂ ਸਿੰਘਾਂ ਨੂੰ ਭਾਈ ਮਨੀ ਸਿੰਘ ਜੀ ਦੀਆਂ ਚਿੱਠੀਆਂ ਜਾਂ ਸੁਨੇਹੇ ਨਹੀਂ ਸਨ ਪੁੱਜੇ ਉਹ ਦਰਸ਼ਨਾਂ ਲਈ ਆ ਪਹੁੰਚੇ। ਚਾਲ ਅਨੁਸਾਰ ਲਖਪਤ ਰਾਏ ਨੇ ਹਮਲਾ ਕਰ ਦਿੱਤਾ। ਦੀਵਾਨ ਨਾ ਲੱਗ ਸਕਿਆ। ਕਈ ਇਸ਼ਨਾਨ ਕਰਕੇ ਨਿਕਲਦੇ ਹੀ ਪਰਿਕਰਮਾ ਵਿੱਚ ਸ਼ਹੀਦ ਕਰ ਦਿੱਤੇ ਗਏ। ਭਾਈ ਮਨੀ ਸਿੰਘ ਜੀ ਨੇ ਰੋਸ ਮਨਾਇਆ ਤੇ ਹਕੂਮਤ ਦੇ ਕਰਮਚਾਰੀਆਂ ਕੋਲ ਸਾਜਿਸ਼ ਤੇ ਕਤਲੇਆਮ ਦੀ ਨਿਖੇਧੀ ਕਰ ਭੇਜੀ। ਪਰ ਉਲਟਾ ਜ਼ਕਰੀਆ ਖਾਨ ਨੇ 10,000 ਟਕੇ ਯਾਨੀ ਰੁਪਏ ਦੀ ਮੰਗ ਕਰਕੇ ਭੇਜੀ। ਭਾਈ ਮਨੀ ਸਿੰਘ ਜੀ ਨੇ ਕਿਹਾ ਕਿ ਇਕੱਠ ਤਾਂ ਹੋ ਹੀ ਨਹੀਂ ਸਕਿਆ, ਰੁਪਏ ਕਿਸ ਗੱਲ ਦੇ। ਭਾਈ ਮਨੀ ਸਿੰਘ ਜੀ ਨੂੰ ਬਾਕੀ ਸਿੰਘਾਂ ਸਮੇਤ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ। ਚੰਡਾਲ ਚੌਕੜੀ ਮੁਕਬਰੀਆ ਨੇ ਕਾਜ਼ੀ ਨੂੰ ਨਾਲ ਲੈ ਕੇ ਸੂਬੇ ਨੂੰ ਭੜਕਾਇਆ ਕਿ ਸਿੰਘਾਂ ਦਾ ਸਰਦਾਰ ਭਾਈ ਮਨੀ ਸਿੰਘ ਤੂੰ ਆਪਣੀ ਬੁਕਲ ਦੇ ਵਿੱਚ ਸਭ ਪਾਲ ਰਿਹਾ ਹੈ, ਤੇਰਾ ਭਲਾ ਇਸੇ ਵਿੱਚ ਹੈ ਜੋ ਇਸ ਨੂੰ ਮੁਸਲਮਾਨ ਬਣਾਇਆ ਜਾਵੇ ਤਾਂ ਜਾਂ ਫਿਰ ਖਤਮ ਕਰ ਦਿੱਤਾ ਜਾਵੇ। ਜ਼ਕਰੀਆ ਖਾਨ ਦੇ ਸਾਹਮਣੇ ਭਾਈ ਮਨੀ ਸਿੰਘ ਜੀ ਨੂੰ ਸਮੇਤ ਸਿੰਘਾਂ ਦੇ ਪੇਸ਼ ਕੀਤਾ ਗਿਆ। ਜਦੋਂ ਭਾਈ ਮਨੀ ਸਿੰਘ ਜੀ ਨੇ ਜ਼ਕਰੀਆ ਖਾਨ ਨੂੰ ਇਹ ਯਾਦ ਦਿਵਾਇਆ ਕਿ ਤੂੰ ਉਸ ਗੁਰੂ ਦੇ ਸਿੰਘ ਨਾਲ ਗੱਲ ਕਰ ਰਿਹਾ ਹੈ ਜਿਸ ਦੇ ਬੱਚਿਆਂ ਨੇ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ ਇੱਕ ਆਜ਼ਾਦੀ ਦਾ ਹੋਕਾ ਲਗਾਇਆ ਅਤੇ ਸ਼ਹਾਦਤ ਨੂੰ ਪ੍ਰਵਾਨ ਕੀਤਾ ਅਤੇ ਤੇਰੇ ਦੀਨ ਨੂੰ ਪਿੱਛੇ ਹੀ ਰੱਖ ਦਿੱਤਾ, ਅਤੇ ਇਸ ਤਰ੍ਹਾਂ ਜ਼ਕਰੀਆ ਖਾਨ ਨੇ ਭਾਈ ਮਨੀ ਸਿੰਘ ਦੇ ਲਈ ਫਤਵਾ ਜਾਰੀ ਕਰ ਹੁਕਮ ਕਰ ਦਿੱਤਾ। ਭਾਈ ਮਨੀ ਸਿੰਘ ਅਤੇ ਨਾਲ ਦੇ ਹੋਰ ਸਿੰਘਾਂ ਨੂੰ ਲਾਹੌਰ ਦੇ ਨਕਾਸ ਚੌਂਕ ਵਿੱਚ ਲਿਆਂਦਾ ਗਿਆ ਤਾਂ ਜੋ ਸਾਰੀ ਖਲਕਤ ਸਿੰਘਾਂ ਨੂੰ ਸਜ਼ਾਵਾਂ ਪਾਉਂਦੀਆਂ ਵੇਖ ਸਕੇ। ਫਤਵਾ ਜਾਰੀ ਹੋਇਆ ਭਾਈ ਮਨੀ ਸਿੰਘ ਜੀ ਨੂੰ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਜਾਏ। 14 ਜੂਨ 1734 ਈਸਵੀ ਨੂੰ ਜਦੋਂ ਭਾਈ ਮਨੀ ਸਿੰਘ ਜੀ ਨੂੰ ਸ਼ਹੀਦ ਕਰਾਉਣ ਦੇ ਲਈ ਨਖਾਸ ਚੌਂਦ ਵਿੱਚ ਲੈਦਾ ਗਿਆ ਤਾਂ ਜਲਾਦ ਨੇ ਹੁਕਮ ਅਨੁਸਾਰ ਪਹਿਲਾਂ ਭਾਈ ਮਨੀ ਸਿੰਘ ਜੀ ਦੇ ਖੱਤ 'ਤੇ ਗੁਰ 'ਤੇ ਕੱਢਣਾ ਸ਼ੁਰੂ ਕੀਤਾ ਅਤੇ ਭਾਈ ਸਾਹਿਬ ਜੀ ਨੇ ਉਸੇ ਵਕਤ ਨੂੰ ਰੋਕ ਕੇ ਕਿਹਾ ਕਿ ਜਲਾਦਾ ਬੰਦ ਬੰਦ ਕੱਟਣ ਦਾ ਹੁਕਮ ਹੋਇਆ ਹੈ ਤਾਂ ਫਿਰ ਪਹਿਲਾਂ ਉਂਗਲਾਂ ਦੇ ਇੱਕ ਇੱਕ ਬੰਦ ਨੂੰ ਕੱਟ ਅਤੇ ਅੱਗੇ ਵੱਧ। ਇਹ ਸੀ ਉਸ ਸਮੇਂ ਭਾਈ ਮਨੀ ਸਿੰਘ ਜੀ ਦੀ ਖਾਲਸੇ ਪ੍ਰਤੀ ਦ੍ਰਿੜਤਾ, ਜਿਨ੍ਹਾਂ ਨੇ ਬੰਦ ਬੰਦ ਕੱਟਵਾਂ ਪ੍ਰਵਾਨ ਕਰ ਲਿਆ ਪਰ ਖਾਲਸੇ ਦੀ ਅਣਖ ਨਾਲ ਸਮਝੌਤਾ ਕਰਨਾ ਪ੍ਰਵਾਨ ਨਹੀਂ ਕੀਤਾ। ਅਤੇ ਇਸ ਤਰ੍ਹਾਂ ਕੌਮ ਦੇ ਉਚੱਚੇ ਵਿਦਵਾਨ ਸੰਤ ਸਿਪਾਹੀ ਭਾਈ ਮਨੀ ਸਿੰਘ ਜੀ ਸਿੱਖੀ ਮਹਿਲ ਨੂੰ ਆਪਣੇ ਖੂਨ ਨਾਲ ਮਜ਼ਬੂਤ ਕਰਕੇ ਸ਼ਹੀਦੀ ਪ੍ਰਾਪਤ ਕਰ ਗਏ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਨੇ ਹਰ ਸਿੱਖ ਵਿੱਚ ਗੁੱਸੇ ਅਤੇ ਜੋਸ਼ ਦੀ ਲਹਿਰ ਭਰ ਦਿੱਤੀ। ਇਤਿਹਾਸ ਗਵਾਹ ਹੈ ਕਿ ਸਿੱਖ ਕੌਮ ਜਿੱਥੇ ਅੰਤਾਂ ਦੀ ਦਿਆਲੂ ਕੌਮ ਹੈ ਉੱਥੇ ਹੇਕੜਬਾਜ਼ਾਂ ਜ਼ਾਲਮ ਨੂੰ ਬਖਸ਼ਦੀ ਵੀ ਨਹੀਂ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦੇ ਕੁਝ ਚਿਰ ਮਗਰੋਂ ਹੀ ਗੁਰੂ ਖਾਲਸਾ ਪੰਥ ਨੇ ਉਹਨਾਂ ਸਾਰੇ ਹੀ ਗੁਰਦੋਖੀਆਂ ਦੀ ਸੋਚਦਾਈ ਕੀਤੀ ਜਿਨ੍ਹਾਂ ਦਾ ਹੱਥ ਭਾਈ ਸਾਹਿਬ ਜੀ ਦੀ ਸ਼ਹਾਦਤ ਵਿੱਚ ਸੀ ਅਤੇ ਇਸ ਤਰ੍ਹਾਂ ਭਾਈ ਸਾਹਿਬ ਜੀ ਦੀ ਸ਼ਹਾਦਤ ਦਾ ਬਦਲਾ ਚੁਣ ਚੁਣ ਕੇ ਵੈਰੀਆਂ ਕੋਲੋਂ ਲਿਆ ਗਿਆ। ਭਾਈ ਮਨੀ ਸਿੰਘ ਜੀ ਸ਼ਹੀਦ ਦਾ ਸਮੁੱਚਾ ਜੀਵਨ ਇੱਕ ਅਤੁੱਤੀ ਅਤੇ ਅਮੋਲਕ ਵਿਰਸਾ ਹੈ। ਇਹਨਾਂ ਦੇ ਜੀਵਨ ਚਰਿੱਤਰ ਪੜ੍ਹਨ ਤੋਂ ਇਹਨਾਂ ਦੇ ਅਨੇਕ ਪੱਖੀ ਸ਼ਖਸੀਅਤ ਦੇ ਦਰਸ਼ਨ ਹੁੰਦੇ ਹਨ। ਭਾਈ ਸਾਹਿਬ ਜੀ ਨੇ ਆਪਣੀ ਸ਼ਹਾਦਤ ਦੇ ਕੇ ਸਿੰਘਾਂ ਨੂੰ ਇੱਕ ਭਾਰੀ ਅਣਖ ਨਾਲ ਜਗਾ ਦਿੱਤਾ। ਉੱਥੇ ਭਾਈ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਈ ਸਾਹਿਤ ਵੀ ਉਚਾਰੇ। ਭਾਈ ਸਾਹਿਬ ਜੀ ਦੀ ਹੀ ਦੇਣ ਸਦਕਾ ਕਈਆਂ ਵੀਰਾਂ ਦੇ ਉਤਾਰੇ ਕਰਵਾਏ ਗਏ ਅਤੇ ਕਈ ਇਤਿਹਾਸਕ ਕਰਨਿਆਂ ਨੂੰ ਵੀ ਭਾਈ ਮਨੀ ਸਿੰਘ ਜੀ ਨੇ ਕੌਮ ਦੇ ਸਪੁਰਦ ਕੀਤਾ ਸੀ। ਇਸ ਵੀਡੀਓ ਦੀ ਅੰਤ ਵਿੱਚ ਪ੍ਰਾਚੀਨ ਪੰਥ ਪ੍ਰਕਾਸ਼ ਦੇ ਕਰਤਾ ਭਾਈ ਰਤਨ ਸਿੰਘ ਭੰਗੂ ਦਾ ਖੇਡ ਲਿਖਿਆ ਕਵਿਤ ਜੋ ਭਾਈ ਮਨੀ ਸਿੰਘ ਜੀ ਦੀ ਸ਼ਖਸੀਅਤ ਦੇ ਹਰ ਪੱਖੋਂ ਨੂੰ ਉਜਾਗਰ ਕਰਦਾ ਹੈ ਉਸ ਨੂੰ ਆਪ ਜੀ ਅੱਗੇ ਰੱਖ ਕੇ ਇਸ ਵੀਡੀਓ ਨੂੰ ਸਮਾਪਤ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਬੇਨਤੀ ਹੈ ਜੇ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਅੱਗੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡਾ ਸਿੱਖ ਇਤਿਹਾਸ ਸਾਡੇ ਨੌਜਵਾਨਾਂ ਦੀ ਵਿਰਾਸਤ ਵਿੱਚ ਆ ਜਾਵੇ, ਉਹਨਾਂ ਨੂੰ ਸਮਝ ਆ ਜਾਵੇ ਕਿ ਸਾਡੇ ਵੱਡੇ ਵਡੇਰਿਆਂ ਨੇ ਸਾਡੇ ਲਈ ਕੈਸਾ ਇਤਿਹਾਸ ਸਿਰਜਿਆ ਹੈ ਅਤੇ ਅਸੀਂ ਕਿਸ ਗੌਰਵਸ਼ਾਲੀ ਇਤਿਹਾਸ ਨੂੰ ਪੜ੍ਹ ਕੇ ਇੱਥੇ ਤੱਕ ਪਹੁੰਚੇ ਹਾਂ। ਆਓ ਇਹ ਪ੍ਰਣ ਕਰੀਏ ਕਿ ਅਸੀਂ ਵੀ ਆਪਣੇ ਬਜ਼ੁਰਗਾਂ ਦੇ ਪਾਏ ਪੂਰਨਿਆਂ 'ਤੇ ਚੱਲ ਕੇ ਮਹਿਲ ਦੀ ਇਸ ਮਹਿਕ ਨੂੰ ਸਮੁੱਚੇ ਸੰਸਾਰ ਵਿੱਚ ਵੰਡਾਂਗੇ ਅਤੇ ਧਰਮ ਪ੍ਰਤੀ ਹਮੇਸ਼ਾ ਪਰਪੱਕ ਰਵਾਂਗੇ ਅਤੇ ਅਰਦਾਸ ਕਰਾਂਗੇ ਕਿ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਏ। ਭਾਈ ਰਤਨ ਸਿੰਘ ਜੀ ਪੰਗੂ ਲਿਖਦੇ ਹਨ, ਸਿੱਖਣ ਮੈਂ ਸਿੱਖ ਉੱਚੋ, ਭਗਤਨ ਮੈਂ ਭਗਤ ਸੂਚੋ, ਸਿੱਖ ਕੀ ਨਿਹਾਈ ਕਹੀਏ ਭਾਈ ਮਨੀ ਸਿੰਘ ਜੀ, ਜਗਤ ਮੈਂ ਜੈਕਾਰ ਪਿਓ, ਧਰਮ ਅਰਥ ਦੇ ਦਿਓ,
सिदक सो कटाए ही हो ना मानी कच शंक जी सिख सो प्रसन्न पे दुच सब भ्रष्ट पे ज्ञान की खड़ग से सो मारे चौरंग जी गुरसिख कहावै जऊ करनी जे कमावै सऊ मनी सिंह तुल प्यो राणा होने रंक जी गुरसिख कहावै जऊ करनी जे कमावै सऊ मनी सिंह तुल प्यो राणा होने रंक जी।